अस्सलाम वालेकुम। ਤੁਸੀਂ ਦੇਖ ਰਹੇ ਹੋ ਮੁੰਦਰਾ ਫੈਨ ਸਾਈਵਾਲ YouTube ਚੈਨਲ। ਕੀ ਹਾਲ ਚਾਲ ਹੈ ਵੀਰਾਂ ਦਾ ਸਾਰਿਆਂ ਦਾ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਅੱਲਾਹ ਤਾਲਾ ਸਭ ਦਾ ਸ਼ੌਕ ਸਲਾਮਤ ਰੱਖੇ। ਅੱਲਾਹ ਤਾਲਾ ਸਭ ਦੇ ਮਾਲ ਜਾਨ ਔਲਾਦ 'ਚ ਬਰਕਤਾਂ ਅਤਾ ਫਰਮਾਵੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਅਸੀਂ ਗਾਹੇ ਬਗਾਹੇ ਵੰਡੇ 'ਚ ਕੀ ਤਬਦੀਲੀ ਕਰਦੇ ਰਹਿੰਦੇ ਹਾਂ ਤੇ ਕਿਸ ਤਰੀਕੇ ਨਾਲ ਪਾਉਂਦੇ ਹਾਂ ਅਸੀਂ। ਤੇ ਅੱਜ ਆਪਾਂ ਇਹਦੇ ਵਿੱਚ ਤੁਹਾਨੂੰ ਨਾ ਦਿਖਾਉਂਦੇ ਆ ਵੀ ਕੀ ਪਾਇਆ। ਇਹ ਜੀ ਮਿਕਸਚਰ ਆ। ਇਹ ਲਹਿਦਾ ਹੀ ਰੱਖਿਆ ਹੋਇਆ ਆਪਾਂ ਨਾ ਵੰਡੇ ਦੇ ਵਿੱਚ, ਪਹਿਲੇ ਤੋਂ ਨਹੀਂ ਐਡ ਕੀਤਾ ਹੋਇਆ ਵਿੱਚ ਨਾ, ਮਿਕਸ ਨਹੀਂ ਕੀਤਾ ਹੋਇਆ। ਉਹ ਅਸਲ 'ਚ ਅਸੀਂ ਨਾ ਮਿਕਸਚਰ 'ਚ ਮਿਕਸ ਨਹੀਂ ਕਰਦੇ, ਹੱਥ ਨਾਲ ਹੀ ਕਰਦੇ ਹਾਂ। ਲਓ ਜੀ, ਇਹ ਵੀ ਖਤਮ ਹੋ ਗਿਆ ਅੱਜ। ਤੇ ਹੱਥ ਨਾਲ ਨਾ ਸਹੀ ਫਿਰ ਮਿਕਸ ਨਹੀਂ ਹੁੰਦੀ, ਕੋਈ ਚੀਜ਼ ਕਿਤੇ ਜ਼ਿਆਦਾ ਰਹਿ ਜਾਂਦੀ ਪਈ ਤੇ ਕਿਤੇ ਘੱਟ ਹੋ ਜਾਂਦੀ ਹੈ। ਇਸ ਵਾਸਤੇ ਅਸੀਂ ਵਿੱਚ ਮਿਕਸ ਨਹੀਂ ਕਰਦੇ ਤੇ ਉਹ ਬਾਅਦ ਵਿੱਚ ਮਿਕਸ ਕਰ ਲਈਦੀ। ਇਹ ਜੀ ਆਪਣੇ ਕੋਲ ਮਿੱਠਾ ਸੋਡਾ, ਇਹ ਵੀ ਆਪਾਂ ਪਾਣੀ ਦੇ ਵਿੱਚ ਹੀ ਐਡ ਕਰ ਦੇਣਾ। ਤਕਰੀਬਨ 4 ਜਾਨਵਰ ਆ ਤੇ ਆਪਾਂ 3 ਚਮਚ ਇਹਨਾਂ ਵਿੱਚ ਇਹ ਪਾ ਦੇਣੇ ਇਹਦੇ ਮਿਕਸ ਕਰਕੇ ਨਾ ਇਨਸ਼ਾਅੱਲਾ। ਤੇ ਇਹਦੇ ਵਿੱਚ ਆਪਾਂ ਐਡ ਕਰ ਦੇਣਾ ਇਹਨੂੰ। थोड़ी जी तूड़ी भी ऐड करांगे विच। बस ਜਿੱਦਾਂ ਇਹ ਤੁਹਾਨੂੰ ਪਤਾ ਕਿ ਆਪਣੇ ਇੱਕ ਛਤਰੇ ਦਾ ਖਾਂਸੀ ਦਾ ਇਲਾਜ ਚੱਲ ਰਿਹਾ। 2 ਦਿਨ ਅੱਗੇ ਉਹਨੂੰ ਆਪਾਂ ਲਾ ਲਿਆ ਇੰਜੈਕਸ਼ਨ। ਅੱਜ ਤੀਸਰਾ ਦਿਨ ਹੈ ਇਨਸ਼ਾਅੱਲਾ। ਅੱਜ ਉਹਨੂੰ ਇਨਸ਼ਾਅੱਲਾ ਲਗਾਵਾਂਗੇ 1 ਡੋਜ਼ ਹੋਰ। ਉਮੀਦ ਕਰਦੇ ਹਾਂ ਅੱਲਾ ਦੇ ਘਰ 'ਚ ਇਨਸ਼ਾਅੱਲਾ ਨਾ ਠੀਕ ਹੋ ਜਾਏਗਾ। ਥੋੜੀ ਜਿਹੀ ਹੋਰ ਐਡ ਕਰ ਲਈਏ ਤਾਂ ਕਿ ਨਾ पेट भर जाए उन्होंने। ਵੱਡਾ ਹੋ ਗਿਆ ਤਿਆਰ। ਲਓ ਜੀ ਆਪਾਂ ਸਾਰੀ ਦਾ ਮਾਸ਼ਾਅੱਲਾ ਵੇਖੋ ਕਿੰਨੀ ਲਗਨ ਨਾਲ ਖਾ ਰਿਹਾ। ਕਿਹਨੇ ਹੱਥ ਮਾਰੇ ਸੀ ਮੋਬਾਈਲ ਨੂੰ? ਚਲ ਬਣਾ ਉਹਨਾਂ ਦੀ। ਵੱਡਾ ਪਾਪਾ ਤਾਂ ਤੁਹਾਡੇ ਸਾਹਮਣੇ ਮਾਸ਼ਾਅੱਲਾ ਮਾਸ਼ਾਅੱਲਾ ਦੇਖੋ ਕਿੰਨੀ ਲਗਨ ਨਾਲ ਖਾ ਰਿਹਾ। ਅੱਲਾਹ ਤਾਲਾ ਇਹਨੂੰ ਨਜ਼ਰ ਬਦ ਤੋਂ ਬਚਾਵੇ। ਸਾਰਿਆਂ ਦੇ ਮਾਲ ਜਾਨ ਔਲਾਦ 'ਚ ਅੱਲਾਹ ਤਾਲਾ ਬਰਕਤਾਂ ਪਾਵੇ। ਇਹਨੂੰ ਹੁਣ ਲਗਾਉਣਾ ਆਪਾਂ ਇੱਕ ਨੂੰ ਇੰਜੈਕਸ਼ਨ ਲਗਾਉਣਾ। ਖਾਂਸੀ ਆ ਜਿਹਨੂੰ ਹੁੰਦੀ ਜਾਨਵਰ ਨੂੰ, ਉਹ ਵੀ ਇਨਸ਼ਾਅੱਲਾ ਤੁਹਾਡੇ ਸਾਹਮਣੇ ਲਾਉਂਦੇ ਆਪਾਂ ਤੇ ਲਾ ਕੇ ਤੁਹਾਨੂੰ ਦੱਸਦੇ ਹਾਂ। ਅੱਜ ਤੀਸਰਾ ਦਿਨ ਹੈ ਇਹਦੀ ਟ੍ਰੀਟਮੈਂਟ ਦਾ। ਜੇ ਜ਼ਰੂਰਤ ਪਈ ਤੇ ਸੁਬਹ ਲਗਾਵਾਂਗੇ ਤੇ ਜੇ ਨਾ ਪਈ ਤੇ ਫਿਰ ਸੁਬਹ ਨਹੀਂ ਲਗਾਵਾਂਗੇ ਇਹਨੂੰ।
ਆ ਇੰਜੈਕਸ਼ਨ ਇਨਸ਼ਾਅੱਲਾ ਤੁਹਾਡੇ ਸਾਹਮਣੇ ਭਰ ਲੈਨੇ ਆ ਆਪਾਂ। ਦੋ ਸੀਸੀ ਇੰਜੈਕਸ਼ਨ ਲਗਾਉਣਾ। ਇਹਨੂੰ ਵਜ਼ਨ ਥੋੜਾ ਛਤਰਾ ਨਾ ਬੱਚਾ ਬਹੁਤ ਜ਼ਿਆਦਾ ਵੱਡਾ ਨਹੀਂਗਾ, ਤਕਰੀਬਨ 2 ਸੀਸੀ ਇਹਨੂੰ ਲਗਾਵਾਂਗੇ ਆਪਾਂ। दो सीसी ये इंजेक्शन हो गया। इंजेक्शन का नाम है एनएक्सिन। एक सीसी डेक्साम्प्यूल आ वो आप ये ही ऐड करना ते आप भर लेने इंशाल्लाह ये विच। ये इंजैक्शन लगाने लगे इन्नी कि एहतियात करनी है कि जो तुम इनू नीडल नू पास करना ना जानवर के गोश्त उदों थोड़ा जिहा सक कर लेना, ताकि अगर ब्लड वाली वेन च लग्या होवे ना तो ब्लड आ जाएगा तो उन्होंने फिर ना तुसी जगह वो चेंज कर लेनी। तो क्यों जो नवा बंदा वो वास्ते होंगे, जो पुराना उन्होंने तकरीबन अंदाज़ा हो जाता भी मेरा इंजैक्शन सही जगह पर लगा कि नहीं लगा। इस वास्ते तुहानूं बार बार दस दें वीडियो कि नवे जोड़े भाई है मेरे वो अगर इंजैक्शन लगाउण लगन तो पहली तो गल है कि किसी बंदे को लगवा लैन जो बंदा ये बारे जानता होवे। अगर नहीं ये खुद ही लगाना हो तो फिर बस इन्नी कि एहतियात करन कि इंजैक्शन लगाउण लगे थोड़े सक कर लैन उन्होंने, ताकि अगर ब्लड वाली वेन च लगा हो तो वो जगह चेंज कर ली जाए। बाकी इंशाल्लाह तुहानूं ला के दिखा देने आपां। इंजेक्शन लगा दिए। इंजेक्शन आप लगाता। उम्मीद करते हैं आज की वीडियो तुहानूं पसंद आई होएगी। दुआवां च याद रखना। सानूं इजाज़त दिओ। अस्सलाम वालेकुम।